ਈਵਨ ਪੰਜਾਬੀ ਨਿਡਰ ਨਿਰਪੱਖ ਤੇ ਨਵੀਂ ਸੋਚ ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ। ਕਰੰਟ ਇਸ਼ੂ ਲਈ ਚੱਲਦੇ ਹਾਂ ਮੋਗੇ। ਦੱਸਣਾ ਚਾਹੁੰਦਾ ਦੋਸਤੋ ਕਿ ਮੋਗੇ ਤੋਂ ਖਬਰ ਆ ਰਹੀ ਹੈ ਕਿ SSP ਸਾਹਿਬ ਸਰਦਾਰ ਅਮਰਜੀਤ ਸਿੰਘ ਬਾਜਵਾ ਸਾਹਿਬ ਉਹਨਾਂ ਨੇ 17 ਪੁਲਿਸ ਮੁਲਾਜ਼ਮਾਂ ਨੂੰ ਨੌਕਰੀ ਤੋਂ ਪਹਿਲਾਂ ਹੀ ਰਿਟਾਇਰ ਕਰ ਦਿੱਤਾ ਹੈ। ਪਤਾ ਨਹੀਂ ਉਹਨਾਂ ਦੇ ਕੰਮਕਾਜ ਨੂੰ ਲੈ ਕੇ ਕੋਈ ਸ਼ੱਕ ਸੀ ਜਾਂ ਕੀ ਸੀਗਾ। ਉਹਨਾਂ ਦੀ ਅਜੇ ਡਿਊਟੀ ਰਹਿੰਦੀ ਸੀ, ਸਮਾਂ ਰਹਿੰਦਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ 17 ਦੇ 17 ਮੁਲਾਜ਼ਮਾਂ ਨੂੰ ਜਿਹੜੀ ਰਿਟਾਇਰਮੈਂਟ ਹੈ ਉਹ ਦੇ ਕੇ ਉਹਨਾਂ ਨੂੰ ਘਰ ਭੇਜ ਦਿੱਤਾ ਹੈ। ਆਖਿਰ ਇਹ ਸਾਰਾ ਮਾਮਲਾ ਹੈ ਕੀ ਹੈ, ਪੂਰੀ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਮੋਗੇ ਤੋਂ ਬਿੱਟੂ ਪੂਰਵਾ ਜੀ ਜੁੜ ਚੁੱਕੇ ਨੇ, ਉਹਨਾਂ ਤੋਂ ਅਪਡੇਟ ਲੈਂਦੇ ਹਾਂ। ਬਿੱਟੂ ਜੀ, ਕੀ ਅਪਡੇਟ ਹੈ ਇਸ ਖਬਰ ਨੂੰ ਲੈ ਕੇ? ਸੋਤਾ ਜੀ, ਮੈਂ ਦੱਸਣਾ ਚਾਹੁੰਦਾ ਕਿ ਇਹ ਇੱਕ ਪੰਜਾਬ ਸਰਕਾਰ ਨੇ ਇੱਕ ਰਵੱਈਆ ਬਣਾਇਆ ਕਿ ਜਿਹੜਾ ਕਿ ਬਿਲਕੁਲ ਮੁਲਾਜ਼ਮਾਂ ਦੇ ਕਹਿਣ ਮੁਤਾਬਕ ਗਲਤ ਰਵੱਈਆ ਹੈਗਾ ਕਿ ਕਿਤੇ ਵੀ ਵਸਾਰੇ ਵਾਲ ਦੇ ਵਿੱਚ ਦੇਖ ਲਈਏ ਤਾਂ ਜੁਰਮ ਕੀਤੇ ਦੀ ਸਜ਼ਾ ਇੱਕ ਵਾਰੀ ਮਿਲਦੀ ਹੈ, ਪਰ ਸਾਨੂੰ ਪੰਜਾਬ ਸਰਕਾਰ ਨੇ ਦੂਰੀ ਸਜ਼ਾ ਦਿੱਤੀ ਹੈ। ਇਹ ਬਹੁਤ ਗਲਤ ਕੀਤੀ ਹੈ। ਅਸੀਂ ਮਾਣਯੋਗ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਜਾ ਕੇ। ਸਾਨੂੰ ਇਹਨਾਂ ਨੇ ਜਬਰੀ ਰਿਟਾਇਰ ਕਰਕੇ ਜਿਹੜਾ ਸਾਨੂੰ ਨੌਕਰੀਆਂ ਲਾ ਕੇ ਇਹਨਾਂ ਨੇ ਘਰੇ ਭੇਜ ਦਿੱਤਾ ਹੈਗਾ। ਇਹਦੇ ਦੇਖਣ 'ਚ ਇਹ ਆਇਆ ਕਿ ਜਦੋਂ SSP ਸਾਹਿਬ ਨਾਲ ਗੱਲ ਕੀਤੀ ਗਈ, SP ਸਾਹਿਬ ਉਹਨਾਂ ਨੇ ਕਿਹਾ ਕਿ SP ਸਾਹਿਬ ਜਾਣਕਾਰੀ ਦੇਣਗੇ। SP ਸਾਹਿਬ ਨਾਲ ਜੋ ਗੱਲ ਕੀਤੀ ਗਈ ਜੀ, ਉਹਨਾਂ ਨੇ ਕਿਹਾ ਕਿ ਇਹਨਾਂ ਦੀਆਂ ਡਿਊਟੀ ਦੌਰਾਨ ਜਿਹੜੀਆਂ ਕ੍ਰਿਤੀਆਂ ਪਾਈਆਂ ਗਈਆਂ ਸੀ, ਕਮੀਆਂ ਪਾਈਆਂ ਗਈਆਂ ਸੀ, ਇਹਨਾਂ ਦੇ ਚੱਲਦੇ ਇਹਨਾਂ ਨੂੰ ਜਿਹੜਾ ਜਬਰੀ ਰਿਟਾਇਰ ਕਰਨ ਦਾ ਫੈਸਲਾ ਲਿਆ ਗਿਆ ਹੈ ਜੀ। ਇਹ ਫੈਸਲਾ ਮਾਣਯੋਗ ਸਰਕਾਰ ਵੱਲੋਂ ਹੀ ਲਿਆ ਗਿਆ ਹੈਗਾ ਤੇ ਸਰਕਾਰ ਦੇ ਆਦੇਸ਼ਾਂ ਦੇ ਮੁਤਾਬਕ ਅਸੀਂ ਇਹਨਾਂ ਨੂੰ ਸਸਪੈਂਡ ਕੀਤਾ, ਸੋਰੀ ਡਿਊਟੀ ਤੋਂ ਲਾਇਆ ਜੀ। ਅੱਛਾ ਬਿੱਟੂ ਜੀ, ਇਹਨਾਂ ਨਾਲ ਮੁਲਾਜ਼ਮਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਵੀ ਡਿਊਟੀ 'ਤੇ ਕੁਤਾਹੀ ਕਰਦਿਆਂ ਦੌਰਾਨ ਤੁਹਾਨੂੰ ਪਾਇਆ ਗਿਆ, ਔਰ ਤੁਸੀਂ ਮਤਲਬ ਡਿਊਟੀ ਨੂੰ ਜਿੱਥੇ ਜਿਸ ਜਗ੍ਹਾ ਕੋਈ ਵੀ ਡਿਊਟੀ ਸਰਕਾਰੀ ਲੱਗਦੀ ਹੈ ਤਾਂ ਉਸ ਜਗ੍ਹਾ ਕਿਤੇ ਨਾ ਕਿਤੇ ਕੁਤਾਹੀ ਵਰਤੀ ਗਈ ਹੈ ਤੁਹਾਡੇ ਵੱਲੋਂ, ਇਸ ਕਰਕੇ ਤੁਹਾਨੂੰ ਜ਼ਬਰਦਸਤੀ ਰਿਟਾਇਰ ਕੀਤਾ ਗਿਆ, ਕੀ ਉਹ ਕੀ ਇਸ 'ਤੇ ਕੁਛ ਬੋਲੇ ਕਿ ਨਹੀਂ ਬੋਲੇ? ਜੀ, ਕੁਛ ਮੁਲਾਜ਼ਮਾਂ ਨਾਲ ਅਸੀਂ ਗੱਲ ਕੀਤੀ ਹੈ ਜੀ। ਉਹਨਾਂ ਦਾ ਇਹ ਕਹਿਣਾ ਜੀ ਵੀ ਅਸੀਂ ਡਿਊਟੀ ਤੋਂ ਇਹਨਾਂ ਨੇ ਸਾਨੂੰ ਗੈਰ ਹਾਜ਼ਰ ਪਾਇਆ ਹੈ। ਅਸੀਂ ਕਈ ਦਫ਼ਾ 24 ਘੰਟੇ ਡਿਊਟੀ ਚੱਲਦੀ ਹੈ, ਅਸੀਂ ਰੋਟੀ ਖਾਣ ਵੀ ਜਾਣਾ ਹੁੰਦਾ ਹੈ, ਨਾਕੇ ਦੇ ਦੌਰਾਨ ਕਈ ਦਫ਼ਾ ਅਸੀਂ ਰੋਟੀ ਖਾਣ ਗਏ ਸੀ ਜਾਂ ਫਿਰ ਪਾਣੀ ਪੀਣ ਗਿਆ ਸੀ, ਅਫਸਰਾਂ ਨੇ ਮੌਕੇ 'ਤੇ ਸਾਨੂੰ ਉਦੋਂ ਗੈਰ ਹਾਜ਼ਰ ਪਾ ਕੇ ਅਤੇ ਸਾਨੂੰ ਉਦੋਂ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਜਾਂ ਸਾਡੀ ਇਨਕਰੀਮੈਂਟ ਕੱਟ ਲਈ ਸੀ, ਸਜ਼ਾ ਤਾਂ ਸਾਨੂੰ ਉਦੋਂ ਹੀ ਦੇ ਦਿੱਤੀ ਗਈ ਸੀ, ਪਰ ਆਹ ਸਾਡੇ ਨਾਲ ਸਰਾਸਰ ਧੱਕਾ ਕੀਤਾ ਜਿਹੜਾ ਕਿ ਜਬਰੀ ਰਿਟਾਇਰਮੈਂਟ ਦੇ ਕੇ ਸਾਨੂੰ ਘਰੇ ਭੇਜਤਾ। ਔਰ ਬਿੱਟੂ ਜੀ, ਇਸ ਸੰਬੰਧ ਵਿੱਚ ਕਿੰਨੇ ਕੁ ਮੁਲਾਜ਼ਮ ਹੈ ਜਿਨ੍ਹਾਂ ਨੇ ਕਿਹਾ ਕਿ ਅਸੀਂ ਮਾਣਯੋਗ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ? ਇਸ ਸੰਬੰਧ ਵਿੱਚ 2 ਥਾਣੇਦਾਰ ਹੈ ਜੀ, ASI ਹੈ, 3 ਹੌਲਦਾਰ ਸੀ ਜਿਹੜੇ ਸਾਨੂੰ ਕੱਲ ਮਿਲੇ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਮਾਣਯੋਗ ਕੋਰਟ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਇਹ ਕਿੱਥੋਂ ਦਾ ਇਨਸਾਫ ਆ ਵੀ ਇੱਕ ਜੁਰਮ ਦੀ ਸਜ਼ਾ 2 ਵਾਰੀ ਮਿਲੇ? ਲੇਕਿਨ ਬਿੱਟੂ ਜੀ, ਆਮ ਜਦੋਂ ਆਪਣੇ ਆਫਿਸਰ ਅਚਾਨਕ ਜਦੋਂ ਸਵੇਰੇ ਸਵੇਰੇ ਜਾ ਕੇ ਕਿਸੇ ਵੀ ਦਫ਼ਤਰ ਦੇ ਵਿੱਚ ਦੇਖਦੇ ਆ ਕਿ ਕਿਹੜਾ ਮੁਲਾਜ਼ਮ ਪਹੁੰਚਿਆ ਕਿਹੜਾ ਨਹੀਂ ਪਹੁੰਚਿਆ, ਔਰ ਜਿਹੜਾ ਨਹੀਂ ਪਹੁੰਚਿਆ ਜਿਹੜਾ ਲੇਟ ਪਹੁੰਚਦਾ ਉਸਦੇ ਖਿਲਾਫ਼ ਕਾਰਵਾਈ ਤਾਂ ਹੁੰਦੀ ਹੁੰਦੀ ਹੈ ਜੀ? ਮੈਂ ਦੱਸਣਾ ਚਾਹੁੰਦਾ ਉਹਨਾਂ ਦਾ ਇਹੀ ਕਹਿਣਾ ਕਿ ਸਾਡੀ ਇਹਨਾਂ ਨੇ ਉਦੋਂ ਇਨਕਰੀਮੈਂਟ ਕੱਟੀ ਹੈ ਜਾਂ ਸਾਨੂੰ ਇਹਨਾਂ ਨੇ ਪੁਲਿਸ ਲਾਈਨ ਦੇ ਵਿੱਚ ਹਾਜ਼ਰ ਕਰ ਦਿੱਤਾ ਸੀ, ਉਦੋਂ ਸਾਡੀ ਤਨਖਾਹ ਅੱਧੀ ਕਰਤੀ ਸੀ ਜਾਂ ਕੁਛ ਦਿਨਾਂ ਦੀ ਸਾਡੀ ਇੱਕ ਦਿਨ ਐਬਸੈਂਟ ਪਾਏ ਜਾਣ 'ਤੇ 10 ਦਿਨ ਤਨਖਾਹ ਕੱਟ ਲਈ ਜਾਂਦੀ ਹੈ, ਸਾਨੂੰ ਇੱਦਾਂ ਦੀਆਂ ਸਜ਼ਾਵਾਂ ਉਦੋਂ ਮਿਲ ਚੁੱਕੀਆਂ ਅਤੇ ਹੁਣ ਸਾਨੂੰ ਆਹ ਸਜ਼ਾ ਕਿਉਂ ਦਿੱਤੀ ਗਈ ਹੈ ਜੀ? ਕੀ ਇਹਨਾਂ ਮੁਲਾਜ਼ਮਾਂ ਨੇ ਉੱਚ ਆਫਿਸਰਾਂ ਦੇ ਨਾਲ ਸੰਪਰਕ ਕੀਤਾ ਕਿ ਸਾਡੀ ਗਲਤੀ ਕੀ ਹੋ ਗਈ ਸਾਡੇ ਕੋਲੋਂ? ਜੀ, ਉਹਨਾਂ ਨੇ SSP ਸਾਹਿਬ ਕੋਲੇ ਵੀ ਜਾ ਕੇ ਕਹਿੰਦੇ ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹਨਾਂ ਨੇ ਸਾਨੂੰ ਮਿਲੇ ਨਹੀਂ ਗਏ। SP ਸਾਹਿਬ ਕੋਲੇ ਗਏ ਸੀ, SP ਸਾਹਿਬ ਨੇ ਕਿਹਾ ਕਿ ਇਹ ਜਿਹੜਾ ਹਾਈ ਕਮਾਂਡ ਦੇ ਫੈਸਲੇ ਆ, ਹਾਈ ਕਮਾਂਡ ਦੇ ਫੈਸਲੇ ਉੱਤੇ ਕੋਈ ਵੀ ਕਿੰਤੂ ਪ੍ਰੰਤੂ ਅਸੀਂ ਨਹੀਂ ਕਰ ਸਕਦੇ, ਜੋ ਉੱਤੋਂ ਆਦੇਸ਼ ਆਏ ਆ DGP ਸਾਹਿਬ ਵੱਲੋਂ ਉਹਨਾਂ ਨੂੰ ਤੇ ਅਸੀਂ ਫੁੱਲ ਚਾੜੇ ਆ ਜੀ। ਸੋ ਦੋਸਤੋ, ਇੱਕ ਵਾਰੀ ਫਿਰ ਦੱਸਦੇ ਹਾਂ ਕਿ 17 ਪੁਲਿਸ ਮੁਲਾਜ਼ਮ ਜਿਹੜੇ ਕਿ ਜ਼ਬਰਦਸਤੀ ਜਿਨ੍ਹਾਂ ਨੂੰ ਰਿਟਾਇਰ ਕੀਤਾ ਗਿਆ, ਔਰ ਇਸ ਮਾਮਲੇ ਦੇ ਵਿੱਚ ਜਦੋਂ ਪੱਤਰਕਾਰਾਂ ਨੇ SSP ਸਾਹਿਬ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਔਰ ਉਹਨਾਂ ਨੇ ਬਿਲਕੁਲ ਕਹਿੰਦੇ ਕਿ ਜੋ ਹਾਈ ਕਮਾਂਡ ਦਾ ਜੋ ਮਤਲਬ ਉਹਨਾਂ ਨੂੰ ਆਰਡਰ ਆਇਆ ਹੈ ਉਹਨਾਂ ਨੇ ਤਾਂ ਅੱਗੇ ਸਿਰਫ ਉਹਨੂੰ ਲਾਗੂ ਹੀ ਕਰ ਦਿੱਤਾ ਹੈ, ਆਰਡਰ ਤਾਂ ਪਿੱਛੋਂ ਹੀ ਆਇਆ ਹੈ, ਲੇਕਿਨ ਉਹ ਜਿਹੜੇ 17 ਪੁਲਿਸ ਮੁਲਾਜ਼ਮ ਹੈ ਉਹਨਾਂ ਦਾ ਕਹਿਣਾ ਹੈ ਕਿ 24 ਘੰਟੇ ਡਿਊਟੀ ਕਰਨ ਤੋਂ ਬਾਅਦ ਜੇ ਅਸੀਂ 2 ਪਲ ਵਾਸਤੇ ਰੋਟੀ ਖਾਣ ਚਲ ਗਏ ਔਰ ਉਸ ਸਮੇਂ ਅਸੀਂ ਗੈਰ ਹਾਜ਼ਰ ਰਹੇ ਆਪਣੀ ਡਿਊਟੀ ਤੋਂ ਜਾਂ ਮਤਲਬ ਡਿਊਟੀ ਦੇ ਦੌਰਾਨ ਹੀ ਖੜ੍ਹੇ ਖੜ੍ਹੇ ਰੋਟੀ ਖਾਂਦੇ ਹਾਂ, ਉਸ ਜਗ੍ਹਾ ਨਹੀਂ ਸੀ, ਲੇਕਿਨ ਗੈਰ ਹਾਜ਼ਰੀ ਪਾ ਕੇ ਸਾਨੂੰ ਜਿਹੜਾ ਹੈ ਸਾਡੀ ਇਨਕਰੀਮੈਂਟ ਕੱਟੀ ਗਈ, ਇਸ ਦੀਆਂ ਸਜ਼ਾਵਾਂ ਤਾਂ ਪਹਿਲਾਂ ਹੀ ਅਸੀਂ ਭੁਗਤ ਚੁੱਕੇ ਹਾਂ। ਲੇਕਿਨ ਇਸ ਸੰਬੰਧ ਵਿੱਚ ਬਿੱਟੂ ਪੂਰਵਾ ਜੀ ਨੇ ਅਲੱਗ ਅਲੱਗ ਉਹਨਾਂ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਔਰ ਖੁਦ SSP ਸਾਹਿਬ ਨਾਲ ਗੱਲਬਾਤ ਕੀਤੀ ਹੈ, ਤੁਸੀਂ ਵੀ ਸੁਣ ਸਕਦੇ ਹੋ। ਜਿਹਨੂੰ ਹਮਾਰੇ 17 ਕਰਮਚਾਰੀ ਹੈਗੇ
इनको जो है इनका कंडक्ट ठीक ना होने की वजह से इनको प्री मेच्योर रिटायर किया गया है, इसको हम जब डी रिटायरमेंट को। तो ये जो है SSP साहब है हमारे सारा बंडिशन वालवा, उन्होंने एक कमेटी बनाई थी, उसमें से SSP हेडक्वार्टर और DSP हेडक्वार्टर के DSP इन्वेस्टिगेशन ये मेंबर सी, और असी ये रिपोर्ट सारी फिर जी सी तैयार करके 17 मुलाजम जिन्हों का कंडक्ट अपनी ड्यूरिंग जॉब ठीक नहीं सी उन्होंने असी अप्रूव करके SSP साहब को भेजा। तो वो कल जोड़े मुलाजम है 17 सर, कौन से रैंक के पुलिस कर्मचारी ये EPOs ने कांस्टेबल एंड हेड कांस्टेबल विचों कुछ और भी जिस तरह ये से। तो सर किस तरह की कोताही थी ड्यूटी में? ज़्यादा इन्हों का एबसेंटिज्म सी या जी सी ड्यूटी दौरान शार्ट शूट थी उन्होंने ज़्यादा इस तरह सर कोई ट्रैफिक दे भी है कि काफ़ी है विंग्स काफ़ी नहीं। ਸੋ ਇਹ ਸੀ ਹੁਣ ਤੱਕ ਦੀ ਅਪਡੇਟ, ਬਾਕੀ ਅਪਡੇਟ ਜਿਵੇਂ ਆਉਣਗੇ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ ਏਵਨ ਪੰਜਾਬੀ TV ਦੇ ਨਾਲ।